ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲ ਐਪਸਨ ਪ੍ਰਿੰਟਰ ਆਇਆ L3156 ਦਾ ਮਾਡਲ ਹੈ ਜੀ। ਇਹ ਆਪਣੇ ਕੋਲ ਆਇਆ ਵਾ। ਇਸ ਦੇ ਇੱਕ ਤੇ ਆਪਾਂ ਸਰਵਿਸ ਕਰਾਂਗੇ, ਇੱਕ ਇਹਦੇ ਲੀਕਿੰਗ ਬਹੁਤ ਜ਼ਿਆਦਾ ਕਰ ਰਿਹਾ ਵਾ। ਇਹਦਾ ਵੇਸਟ ਪੈਡ ਸਾਰਾ ਭਰਿਆ ਪਿਆ ਵਾ। ਇਸ ਨੂੰ ਆਪਾਂ ਚੇਂਜ ਕਰਾਂਗੇ। ਇਸ ਨੂੰ ਚੇਂਜ ਕਰਕੇ ਸਰਵਿਸ ਕਰਕੇ ਆਪਾਂ ਫਿੱਟ ਕਰ ਦਿੱਤਾ ਵਾ। ਅਤੇ ਹੁਣ ਆਪਾਂ ਇਸ ਦਾ ਟੈਸਟ ਪੇਜ ਕੱਢਾਂਗੇ। ਇਸ ਦੀ ਫੋਟੋਕਾਪੀ ਦੀ ਕਮਾਂਡ ਦਿੱਤੀ ਆ। ਫੋਟੋਕਾਪੀ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਨਿਕਲਦੀ ਆ। ਦੇਖੋ ਆਹ ਆਪਣੀ ਫੋਟੋਕਾਪੀ ਆ ਗਈ ਹੈ ਜੀ। ਠੀਕ ਹੈ, ਪ੍ਰਿੰਟ ਬਿਲਕੁਲ ਓਕੇ ਆ ਗਿਆ। ਤੁਸੀਂ ਵੀ ਵਿਜ਼ਿਟ ਕਰੋ ਜੀ।